महीना पहले ही तो गाला कढ़ते सी केजरीवाल ने कहते सिद्धू मूसेवाले का कतल कौन आ भगवंत मान, संदीप नंगलंबिया वाले का कतल कौन आ भगवंत मान, जो लॉ एंड ऑर्डर की सिचुएशन खराब हुई उन्हें जिम्मेवार कौन आ भगवंत मान। मैं समझ लोग समझते हैं कि भाई इतने असं इमोशनल होकर काम नहीं करना, असी सही फैसला लैके असी वो बंदा भेजना जिहड़ा साडी गल रख सके भगवंत मान सरकार नूं। और इन्हां दा जो संगरूर दे विच लोगों ने जुलूस कढ़िया इत्थे वी उही हालात करन गए। लेडीज़ ने मंगिया नहीं सी 1000 रुपया, इन्होंने आप गरंटी दित्ती भी तुहानूं 1000 रुपया हर पहली नूं मिलिया करूगा। वह कहिंदे जिहड़ी चीज़ असीं मंगी नहीं सी आप वादा किया हूँ तुसीं अज भज गए। और कहिंदा मैं उहदा वड्डा कारण इह नहीं कि भाई इन्हां दे खिलाफ़ इन्हां दी सरकार दी कारगुजारी दे खिलाफ़ आ, लोग इन्हां दा जो काम करन दा तरीका उन्हूं लाइक नहीं कर रहे। सत श्री अकाल, मैं हाँ खुशबू। जलंधर जिमणी चोणां नूं लै के इस वेले सियासी अखाड़ा पूरी तरह दे नाल पक चुका है ते हर एक कैंडीडेट इस वेले लोकां दे विच जा रहा, लोकां दे अपील कीती जा रही, लोकां नूं मिलिया जा रहा है। कुछ ही दिन रह गए ने चोणां नूं, तां अज साडे नाल कैंडीडेट ने श्रोमणी अकाली दल ते बसपा तों डॉक्टर सुखविंदर कुमार सुखी। पहला उन्हां दा स्वागत करदे हां साडे चैनल ते, स्वागत है जी। धन्नवाद जी, सत श्री अकाल जी। ते सब तो पहला मैं ही पूछना चाहूँगी कि किवें दा लग रहा है इस वेले हॉट सीट जलंधर सीट है, ते किवें दा लग रहा है कि श्रोमणी अकाली दल इस वेले किन्नी क पैठ अपनी जमा चुका है इत्थे? देखो जिस तरह का रिस्पोंस जिहड़े पिंडां विच जदों मैं जाना, जिहड़े साडे श्रोमणी अकाली दल दे बसपा दे वर्कर ने, जिस तरह दा उन्हां ते उत्साह आ और जिस तरह सानूं आम जनता जिहड़ी आ रिस्पोंड कर रही है, सानू सद रही है। क्योंकि जदों कैंडीडेट नूं लोग फोन करना भी साडे पिंड आओ, साडे पिंड आओ, साडे घर आओ, वो तो लगता हुंदा कि वो लोग मैनू चाहते हैं। सो मैं समझदा कि लोगों ने मन बना लिया कि इस बार असी श्रोमणी अकाली दल बसपा दे सांझे कैंडीडेट नूं मैनू जिता के भेजना, इस तरह का रिस्पोंस मैनू लग रहा। जिवें कि देखा जाए कि यह सीट कांग्रेस की है, तो अचानक एम पी संतोख चौधरी अकाल चलाना कर जाते हैं, तो ज़िमणी चोण होंदी है, की लगता है कि कांग्रेस हुण अपना वो जो पहला कायम है लोगों के ट्रस्ट वो हुण कांग्रेस जित सकेगी या नहीं? देखो चौधरी संतोख सिंह जी साढ़े बच्चे नहीं रहे, इस गल का देखो बड़े लीडर से, सानूं दुख है इस गल का, पर परमात्मा का भाणा सारा मनना ही पैंदा। मैं समझदा कि एक चैलेंज आ कि जलंधर लोग सभा ये नॉर्मल लोग सभा की इलैक्शन नहीं हैगी, बाई इलैक्शन आम वर्गी बाई इलैक्शन नहीं है, एक लोगों लिए चैलेंज है। क्योंकि चौधरी साहब चलो अच्छे साढ़े बच्चे नहीं रहे, 9 साल की उन्होंने कार्य को 5 साल पहला रहे, 4 साल हो रहे, जे उन्होंने तुम पिंडा के जाके किसी भी कॉन्स्टिट्यूएंसी चल जाओ, जेकर तुम उत्थे जाके पता करोगे तो उन्होंने 9 साल कोई बहुत वड्डी प्रोग्रेस नहीं हो सकी, जो कि पिछली बारी सरकार भी उन्होंने सी कि हुणे ही बनी है, हुण तां अपने आम आदमी पार्टी सरकार, तो बाकी वो कई काम कर सकते सी। क्योंकि मैं डॉक्टर हाँ और डॉक्टर का पहली निगाह कहता सदा ही हेल्थ सिस्टम से पैंती है, साड़ा जलंधर का इको एक जरा सरकारी हस्पताल है, जिहड़ी सेंटर की स्कीम आ, कोई सरकार पंजाब सरकार ने कोई पैसा नहीं लाना सी, प्योरली सेंटर ने काम करना सी, तो उन्होंने मेडिकल कॉलेज बनाया जा सकता सी। देखो जेकर असीं 100 सीट भी लैके आते, एक तो साढ़े 100 बच्चे मेडिकल कॉलेज पढ़ के डॉक्टर बनने से, और इस तरह कहना मतलब जो पोस्ट ग्रैजुएशन इस तरह DNB ये कराइया जा सकती है, पोस्ट ग्रैजुएशन जी अब पंजाब दे विच बहुत बड़ी घाट आ, वो किया जा सकता, वो नहीं कर सके। और एजुकेशन भी मैं जो एक दिन इस तरह इंटरव्यू मेरी कोई लै रहा सी, मैनू किसी ने नौजवान ने पूछा भी तुसीं हेल्थ की गल करती, मैं एजुकेशन नहीं, मैं एजुकेशन तो जलंधर बहुत ज़्यादा आ, वो मैं कह लगा कि भी एजुकेशन तो है पर महंगी बहुत आ, तुसीं जलंधर के आओ जिन्ने भी इंस्टीट्यूट आ सरकारी ने प्राइवेट ने, उन्होंने कहा भी तुसीं इन्हां दी, फिर मेरे दिमाग च गल उस वेले आई, क्योंकि मैं ये मानता कि जो लोग मैनू विचार देंगे, लोग मैनू सुझाव देंगे, जो मेरे ते वो लगता कि आ लोड़ आ जंधर अगले जाने जो देंगे, तो उस बंद उस बच्चे ने मैंने सुझाव दिता और मेरे दिमाग च पाई। ये जो चैलेंज है ये कहना मतलब चौधरी साहब इन्होंने कित कर सकते सी, मैं क्या कि स्पैशल आ इलैक्शन, क्योंकि 1 साल होया भगवंत मान सरकार नूं, और इन्हों का जो संगरूर दे विच लोगों ने जुलूस कढ़िया इत्थे भी उही हालात करनगे। और कहिंदा मैं उहदा वड्डा कारण इह नहीं कि भाई
ਇਹਨਾਂ ਦੇ ਖਿਲਾਫ ਆ, ਇਹਨਾਂ ਦੀ ਸਰਕਾਰ ਦੀ ਕਾਰਜਗਾਰੀ ਦੇ ਖਿਲਾਫ ਆ। ਲੋਕ ਇਹਨਾਂ ਦਾ ਜੋ ਕੰਮ ਕਰਨ ਦਾ ਤਰੀਕਾ ਉਹਨੂੰ ਲਾਈਕ ਨਹੀਂ ਕਰ ਰਹੇ। ਸਰ ਜਿਸ ਪਿੰਡ ਵੀ ਜਾਂਦਾ ਉੱਥੇ ਵੱਡੀ ਗਿਣਤੀ 'ਚ ਕਹਿੰਦਾ ਮਤਲਬ ਜਿਹੜੀਆਂ ਸਾਡੀਆਂ ਮਾਵਾਂ ਭੈਣਾਂ ਹੈ ਨਾ ਉਹ ਆਉਂਦੀਆਂ, ਉਹ ਉਡੀਕਦੀਆਂ ਵੀ ਸੌ ਜਿਹੜਾ ਇਹਨਾਂ ਲੇਡੀਜ਼ ਨੇ ਮੰਗਿਆ ਨਹੀਂ ਸੀ 1000 ਰੁਪਈਆ, ਇਹਨਾਂ ਨੇ ਆਪ ਗਰੰਟੀ ਦਿੱਤੀ ਵੀ ਤੁਹਾਨੂੰ 1000 ਰੁਪਇਆ ਹਰ ਪਹਿਲੀ ਨੂੰ ਮਿਲਿਆ ਕਰੂਗਾ। ਉਹ ਕਹਿੰਦੇ ਜਿਹੜੀ ਚੀਜ਼ ਅਸੀਂ ਮੰਗੀ ਨਹੀਂ ਸੀ ਆਪ ਵਾਅਦਾ ਕੀਤਾ, ਹੁਣ ਤੁਸੀਂ ਅੱਜ ਭੱਜ ਗਏ। ਔਰ ਅੱਜ ਲਾਅ ਐਂਡ ਆਰਡਰ ਕਿੱਥੇ ਆ? ਤੁਸੀਂ ਕਿੰਨੀ ਸਿਚੁਏਸ਼ਨ ਅੱਜ ਖਰਾਬ ਆ। ਤੁਸੀਂ ਦੇਖੋ ਗੈਂਗਸਟਰ ਸ਼ਰੇਆਮ ਤੁਸੀਂ ਉੱਥੇ ਮਰਡਰ ਕਰ ਰਹੇ ਇੱਕ ਦੂਜੇ ਦਾ, ਉੱਥੋਂ ਧਮਕੀਆਂ ਦੇ ਰਹੇ, ਫਰੌਤੀਆਂ ਵਸੂਲ ਕਰ ਰਹੇ ਆ। ਔਰ ਅਜਨਾਲੇ ਦੇ ਵਿੱਚ ਕੀ ਹੋਇਆ? ਉਹ ਤੋਂ ਬਾਅਦ ਦੇਖੋ ਅੰਮ੍ਰਿਤਪਾਲ ਨੂੰ ਸਿੰਘ ਉਹਨਾਂ ਨੂੰ ਫੜਨਾ ਬੜਾ ਸੌਖਾ ਸੀ, ਫੜ ਸਕਦੇ ਸੀ, ਕਿਤੇ ਉਹਨਾਂ ਦੇ ਘਰੇ ਫੜ ਸਕਦੇ ਸੀ। ਔਰ ਜਿੰਨੇ ਨੌਜਵਾਨਾਂ ਨੂੰ ਤੰਗ ਕੀਤਾ, ਜਿਨ੍ਹਾਂ ਨੇ ਆ 5-6 ਮਹੀਨਿਆਂ ਦੇ ਵਿੱਚ ਅੰਮ੍ਰਿਤ ਛਕਿਆ ਸੀ, ਉਹਨਾਂ ਨੂੰ ਘਰੋ ਘਰ ਚੁੱਕ ਕੇ ਹਜ਼ਾਰਾਂ ਦੀ ਗਿਣਤੀ 'ਚ ਕਿਸੇ NSA ਲਾਤਾ, ਕਿਸੇ ਕੁਛ ਕਰਤਾ, ਕਿਸੇ ਨੂੰ ਆਸਾਮ ਦੀਆਂ ਜੇਲ੍ਹਾਂ 'ਚ ਭੇਜਤਾ। ਇਹ ਸੈਂਟਰ ਅਤੇ ਪੰਜਾਬ ਸਰਕਾਰ ਦੋਨੋਂ ਰਲ ਗਏ। ਔਰ ਲੋਕਾਂ 'ਚ ਦਹਿਸ਼ਤ ਦਾ ਮਾਹੌਲ, ਕਿਉਂਕਿ ਸਾਡੇ ਲੋਕਾਂ 'ਚ ਦੁਆਬੇ ਦੇ ਲੋਕਾਂ 'ਚ ਬਾਹਰ ਜਾਣ ਦਾ ਨੌਜਵਾਨਾਂ 'ਚ ਬੜਾ ਕਰੇਜ਼ ਆ। ਲੋਕ ਡਰ ਗਏ, ਭੈਭੀਤ ਹੋ ਗਏ। ਔਰ ਮਾਪਿਆਂ ਨੇ ਆਪਣੇ ਨੌਜਵਾਨਾਂ ਬੱਚਿਆਂ ਨੂੰ ਅੰਦਰ ਬਾਲ ਲਿਆ ਕਿ ਮੈਂ ਬਾਹਰ ਨਾ ਨਿਕਲੋ, ਪੁਲਿਸ ਫੜ ਕੇ ਕਿਤੇ ਤੁਹਾਡੇ ਕੇਸ ਨਾ ਪਾ ਦੇ। ਸੋ ਮੈਂ ਦੱਸਦਾ ਇਹਨਾਂ ਦੇ ਵਿੱਚ ਇਹ ਚੈਲੰਜ ਆ ਜਿਹੜੇ, ਇਹ ਲੋਕਾਂ ਨੇ ਕਹਿੰਦਾ ਵੀ ਇਹਦਾ ਰਿਐਕਸ਼ਨ ਦੇਣਾ ਹੀ ਦੇਣਾ ਆ। ਲੋਕ ਇਸ ਕਰਕੇ ਇੰਪੋਰਟੈਂਟ ਆ ਕਿ ਜਿਹੜੇ ਲੋਕ ਝੂਠੇ ਵਾਅਦੇ ਕਰਕੇ, ਝੂਠੀਆਂ ਗੱਲਾਂ ਕਰਕੇ ਆਪਣੇ ਵਾਅਦੇ ਪੂਰੇ ਨਹੀਂ ਕਰਦੇ, ਲੋਕਾਂ ਨੂੰ ਗੁੰਮਰਾਹ ਕੀਤਾ ਗਿਆ, ਉਹਨਾਂ ਨਾਲ ਚੀਟਿੰਗ ਕੀਤੀ ਗਈ, ਉਹਦਾ ਇਹ ਜਵਾਬ ਦੇਣ ਦਾ ਸਹੀ ਵਕਤ ਆ। ਅਤੇ ਜੇਕਰ ਦੇਖਿਆ ਜਾਏ ਕਿ ਇੱਕ ਇਮੋਸ਼ਨਲ ਪੱਖ ਦੇ ਨਾਲ ਦੇਖਿਆ ਜਾਏ ਕਿ ਪਹਿਲਾਂ ਇਹ ਸੀਟ ਜੋ ਹੈ ਚੌਧਰੀ ਪਰਿਵਾਰ ਦੇ ਕੋਲ ਸੀ, ਹੁਣ ਉਹਨਾਂ ਦੀ ਪਤਨੀ ਕਰਮਜੀਤ ਕੌਰ ਹੋਣੀ ਆਏ ਨੇ ਉਮੀਦਵਾਰ ਦੇ ਤੌਰ 'ਤੇ, ਅਤੇ ਜੇਕਰ ਇਮੋਸ਼ਨਲ ਪੱਖੀ ਲੋਕ ਸੋਚਣ ਤਾਂ ਤੁਹਾਨੂੰ ਕੀ ਲੱਗਦਾ ਕਿ ਉਸ ਤਰੀਕੇ ਦੇ ਨਾਲ ਕੁਛ ਚਾਂਸਿਸ ਹੈਗੇ ਨੇ ਉਹਨਾਂ ਦੇ? ਦੇਖੋ ਪੰਜਾਬ ਦੇ ਲੋਕ ਜਿਹੜੇ ਖਾਸ ਤੌਰ 'ਤੇ ਜਲੰਧਰ ਦੇ ਲੋਕ ਬੜੇ ਸਿਆਣੇ ਆ, ਇਹ ਇਮੋਸ਼ਨਲੀ ਕਿਸੇ ਨੂੰ ਚਾਹ ਪਾਣੀ ਵਧੀਆ ਪਿਲਾ ਸਕਦੇ, ਕਿਸੇ ਦੀ ਆਓ ਭਗਤ ਵਧੀਆ ਕਰ ਸਕਦੇ, ਪਰ ਜਦੋਂ ਦੇਸ਼ ਦੀ ਗੱਲ ਆਉਂਦੀ ਹੈ, ਜਦੋਂ ਸੂਬੇ ਦੀ ਗੱਲ ਆਉਂਦੀ ਹੈ, ਕਿਉਂਕਿ ਇਹ ਜਿੱਥੇ ਭੇਜਣਾ ਬੰਦਾ ਉੱਥੇ ਕਾਨੂੰਨ ਬਣਦਾ, ਲੋਕਾਂ ਦੇ ਹੱਕਾਂ ਦੀ ਰਾਖੀ ਦੀ ਉੱਥੇ ਗੱਲ ਹੁੰਦੀ ਹੈ, ਲੋਕਾਂ ਦੀ ਵੈਲਫੇਅਰ ਸਕੀਮਾਂ ਦੀ ਗੱਲ ਹੁੰਦੀ ਹੈ। ਲੋਕ ਮੈਂ ਸਮਝਦੇ ਲੋਕ ਸਮਝਦੇ ਆ ਕਿ ਵੀ ਇੱਥੇ ਅਸੀਂ ਇਮੋਸ਼ਨਲ ਹੋ ਕੇ ਕੰਮ ਨਹੀਂ ਕਰਨਾ, ਅਸੀਂ ਸਹੀ ਫੈਸਲਾ ਲੈ ਕੇ ਅਸੀਂ ਉਹ ਬੰਦਾ ਭੇਜਣਾ ਜਿਹੜਾ ਸਾਡੀ ਗੱਲ ਰੱਖ ਸਕੇ ਲੋਕ ਸਭਾ ਦੇ ਵਿੱਚ, ਜਿਹੜਾ ਪੰਜਾਬ ਦੇ ਮੁੱਦਿਆਂ ਨੂੰ, ਜਲੰਧਰ ਦੇ ਮੁੱਦਿਆਂ ਨੂੰ ਹੱਲ ਕਰਾ ਸਕੇ। ਸਰ ਮੈਂ ਸਮਝਦਾ ਕਿ ਇਹ ਜ਼ਿਆਦਾ ਭਾਰੂ ਆ, ਮੈਂ ਬਹੁਤ ਲੋਕਾਂ ਨੂੰ ਇਹ ਗੱਲ ਪੁੱਛੀ ਅਤੇ ਉਹ ਲੋਕ ਕਹਿੰਦੇ ਦੇਖੋ ਚੌਧਰੀ ਸਾਹਿਬ ਨੂੰ ਪਹਿਲਾਂ ਵੋਟਾਂ ਪਾਉਂਦੇ ਸੀ, ਹੁਣ ਅਸੀਂ ਆਪਣਾ ਮਨ ਬਣਾ ਕੇ ਜਿਹੜਾ ਬੰਦਾ ਸਾਡੀ ਉੱਥੇ ਗੱਲ ਰੱਖੇ ਉਹਦੀ ਗੱਲ ਕਰਾਂਗੇ, ਜਿਹੜਾ ਪੰਜਾਬ ਦੇ ਮਸਲੇ ਸੋਲਵ ਕਰਨ ਦੀ ਗੱਲ ਕਰੇ ਉਹਨਾਂ ਦਾ ਮੱਥਾ ਅਸੀਂ ਵੋਟ ਰੱਖਾਂਗੇ। ਅਤੇ ਸੁਸ਼ੀਲ ਕੁਮਾਰ ਰਿੰਕੂ ਉਹਨਾਂ ਦੀਆਂ ਰੈਲੀਆਂ ਦੇ ਵਿੱਚ ਵੀ ਕਾਫੀ ਇਕੱਠ ਦੇਖਿਆ ਜਾ ਰਿਹਾ, ਉਹ ਕਾਂਗਰਸ ਛੱਡ ਕੇ ਆਪ ਦੇ ਵਿੱਚ ਆਏ ਨੇ, ਆਪ ਨੇ ਕੈਂਡੀਡੇਟ ਉਹਨਾਂ ਨੂੰ ਅਨਾਊਂਸ ਕੀਤਾ, ਕੀ ਲੱਗਦਾ ਕਿ ਉਹ ਕਿੰਨਾ ਕੁ ਮਤਲਬ ਇਸ ਵੇਲੇ ਟੱਕਰ ਦੇ ਵਿੱਚ ਕਿੰਨੇ ਕੁ ਨੇ? ਮੈਨੂੰ ਲੱਗਦਾ ਉਹ ਟੱਕਰ 'ਚ ਹੀ ਨਹੀਂ, ਜੇ ਉਹ ਟੱਕਰ 'ਚ ਹੁੰਦੇ ਨਾ ਤਾਂ ਜਿਹੜੀ ਸਰਕਾਰ ਨਾ ਸਾਰੀ ਲੋਕਾਂ ਨੂੰ ਦਬਾਅ ਬਣਾ ਰਹੀ ਪੰਚਾਂ 'ਤੇ, ਸਰਪੰਚਾਂ 'ਤੇ, ਲੋਕਾਂ ਨੂੰ ਡਰਾ ਰਹੀ ਆ। ਔਰ ਉਹਨਾਂ ਦਾ ਕੇਜਰੀਵਾਲ ਸਾਹਿਬ ਜਿਹਨੇ ਇਕੱਲੇ ਅਜੇ ਉਹਨਾਂ ਦਾ ਆਇਆ ਵੀ 44 ਆਮ ਆਦਮੀ ਪਾਰਟੀ ਦਾ CM ਨਵੀਂ ਰਿਹਾਇਸ਼ ਨਹੀਂ ਬਣਾਈ, 44 ਕਰੋੜ ਉਸੇ 'ਤੇ ਲਾਤਾ ਜਿਹੜੀ ਪੁਰਾਣੀ ਸੀ, ਜਿਹੜਾ ਆਮ ਆਦਮੀ ਬਣ ਗਿਆ ਅੱਜ ਲੋਕਾਂ 'ਚ ਘੁੰਮ ਰਹੇ ਆ ਨਾ, ਲੋਕਾਂ ਨੂੰ ਇਹ ਪਤਾ ਆ ਔਰ ਉਹਨਾਂ ਨੂੰ ਕੋਈ ਮੂੰਹ ਨਹੀਂ ਲਾ ਰਿਹਾ। ਬਾਕੀ ਦੇਖੋ ਜਿਹੜਾ ਮੈਂ ਸਮਝਦਾ ਕਿ ਇਹ ਲਾਲਸਾ ਆ, ਉਹ ਮਹੀਨਾ ਪਹਿਲਾਂ ਹੀ ਤਾਂ ਗਾਲਾਂ ਕੱਢਦੇ ਸੀ ਕੇਜਰੀਵਾਲ ਨੇ, ਕਹਿੰਦੇ ਸਿੱਧੂ ਮੂਸੇਵਾਲੇ ਦਾ ਕਤਲ ਕੌਣ ਆ? ਭਗਵੰਤ ਮਾਨ। ਸੰਦੀਪ ਨੰਗਲ ਅੰਬੀਆਂ ਵਾਲੇ ਦਾ ਕਤਲ ਕੌਣ ਆ? ਭਗਵੰਤ ਮਾਨ। ਜੇ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਖਰਾਬ ਹੋਈ ਉਹ ਲਈ ਜ਼ਿੰਮੇਵਾਰ ਕੌਣ ਆ? ਭਗਵੰਤ ਮਾਨ। ਉਹ ਕਹਿੰਦੇ ਜੇਕਰ ਬੀਬੀਆਂ ਨੂੰ ਕਹਿ ਰਹੇ ਸੀ ਵੀ ਤੁਹਾਨੂੰ 11-12 ਮਹੀਨੇ ਹੋ ਗਏ, ਤੁਹਾਨੂੰ ਪੈਸੇ ਨਹੀਂ ਮਿਲੇ, ਤੁਹਾਡੇ 10-10, 11-11 ਹਜ਼ਾਰ ਰੁਪਈਆ ਸਰਕਾਰ ਮਾਰੀ ਬੈਠੀ ਆ, ਜਦੋਂ ਤੁਹਾਡੇ ਕੋਲ ਵੋਟ ਮੰਗਣ ਆਉਣਗੇ ਤੁਸੀਂ ਉਹਨਾਂ ਨੂੰ ਮੂੰਹ ਨਾ ਲਾਇਓ, ਕਹੋ ਵੀ ਪਹਿਲਾਂ 10-11 ਹਜ਼ਾਰ ਸਾਡੇ ਖਾਤਿਆਂ 'ਚ ਜਮ੍ਹਾਂ ਕਰਾਓ। ਅੱਜ ਉਹ ਕਿਸ ਮੂੰਹ ਨਾਲ ਲੋਕਾਂ 'ਚ ਜਾਂਦੇ ਆ? ਸੋ ਮੈਂ ਸਮਝਦਾ ਕਿ ਰਿੰਕੂ ਜੀ 'ਚ ਲਾਲਸਾ ਹੀ ਆ। ਮੈਂ ਮੌਜੂਦਾ MLA ਹਾਂ, ਮੈਂ ਕਹਿੰਦਾ ਮਤਲਬ ਮੈਂ ਵੀ ਲਾਲਸਾ, ਮੈਂ ਵੀ ਕੋਈ ਮੰਤਰੀ ਕੋਈ ਉੱਧਰ ਹੋਣਾ ਹੁੰਦਾ ਖੋ ਜਾਂਦਾ। ਮੈਂ ਸਮਝਦਾ ਕਿ ਜਿਹੜੇ ਲੋਕਾਂ ਨੇ ਤੁਹਾਨੂੰ ਤੁਹਾਡੇ 'ਤੇ ਵਿਸ਼ਵਾਸ ਕੀਤਾ ਹੁੰਦਾ ਨਾ, ਜਿੱਤ ਹਾਰਾ ਮੈਟਰ ਨਹੀਂ ਕਰਦੀ ਕਦੀ ਵੀ, ਮੈਟਰ ਕਰਦਾ ਕਿ ਲੋਕਾਂ ਦਾ ਤੁਹਾਡੇ ਟਰੱਸਟ ਕਿੰਨਾ ਆ, ਕਿੰਨਾ ਤੁਹਾਡੇ 'ਤੇ ਉਹ ਵਿਸ਼ਵਾਸ ਕਰਦੇ ਆ, ਕਿੰਨਾ ਕੁ ਤੁਹਾਨੂੰ ਲੱਗਦਾ ਕਿ ਮੇਰਾ ਲੀਡਰ ਜਿਹੜਾ ਬਕਾਊ ਨਹੀਂ, ਮੇਰਾ ਲੀਡਰ ਕਿਸੇ ਲਾਲਸਾ ਦੇ ਕਰਕੇ ਦੁੱਧ ਨਹੀਂ ਹੋ ਸਕਦਾ। ਮੈਂ ਸਮਝਦਾ ਇਹ ਲੋਕ ਜਲੰਧਰ ਦੇ ਵੀ ਜਾਣਦੇ ਆ, ਮੈਂ ਵੀ ਜਾਣਦਾ, ਰਿੰਕੂ ਜੀ ਵੀ ਜਾਣਦੇ ਆ, ਔਰ ਦੂਸਰੇ ਕੈਂਡੀਡੇਟ ਵੀ ਜਾਣਦੇ ਕਿ ਲੋਕਾਂ ਦਾ ਜਿਹੜਾ ਓਪੀਨੀਅਨ ਆ ਉਹ ਬਿਲਕੁਲ ਡਿਫਰੈਂਟ ਹੋਣਾ, ਤੁਹਾਡੇ ਸਾਹਮਣੇ ਰਿਜ਼ਲਟ ਆ ਜਾਣਾ 13 ਤਰੀਕ ਨੂੰ। ਅਤੇ ਹੁਣ ਜਿਸ ਤਰੀਕੇ ਦੇ ਨਾਲ ਕੁਝ ਦਿਨ ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰੀ ਇਸ ਦੁਨੀਆ ਤੋਂ ਅਲਵਿਦਾ ਕਹਿ ਜਾਂਦੇ ਨੇ, ਕੀ ਲੱਗਦਾ ਕਿ ਉਹਨਾਂ ਦੇ ਜਾਣ ਤੋਂ ਬਾਅਦ ਲੋਕ ਉਨਾ ਹੀ ਵਿਸ਼ਵਾਸ ਦਿਖਾਉਣਗੇ ਪਾਰਟੀ 'ਤੇ?
ਇੱਕੋ ਇੱਕ ਗੱਲ ਤਾਂ ਹੈ ਉਹ ਜਿੱਡੀ ਵੱਡੀ ਸ਼ਖਸੀਅਤ ਸੀ ਜਿਨ੍ਹਾਂ ਨੇ ਦਲਿਤਾਂ ਦਾ ਕਿਸਾਨਾਂ ਦਾ ਕਿਰਤੀਆਂ ਕਾਮਿਆਂ ਦਾ ਔਰ ਸਭ ਤੋਂ ਵੱਡੀ ਗੱਲ ਪੰਜਾਬ ਔਰ ਦੇਸ਼ ਦੇ ਵਿੱਚ ਇੱਕ ਮੈਸੇਜ ਦੇਣ ਦਾ ਕਿ ਕੋਈ ਜਾਤ ਦੇ ਆਧਾਰ 'ਤੇ ਕੋਈ ਧਰਮ ਦੇ ਆਧਾਰ 'ਤੇ ਵੱਖਰਾ ਨਹੀਂ ਉਹਨਾਂ ਨੂੰ ਇੱਕ ਜੁੱਟ ਰੱਖਣ ਦਾ ਜਿਹੜਾ ਉਹਨਾਂ ਨੇ ਸਾਂਝੀ ਬਲਤਾ ਦਾ ਜੋ ਸੁਨੇਹਾ ਸਦਾ ਦਿੱਤਾ ਮਾਨਵਤਾ ਨੂੰ ਸਦਾ ਹੀ ਇੱਕਜੁੱਟ ਰੱਖਣ ਲਈ ਧਰਮਾਂ ਤੋਂ ਕਾਸਟ ਉੱਪਰ ਪਰੇ ਠਾ ਕੇ ਰੱਖ ਉਹਦੀ ਕਹਿੰਦਾ ਮਿਸਾਲ ਦੂਸਰੀ ਨਹੀਂ ਇਹ ਠੀਕ ਹੈ ਕਹਿੰਦਾ ਉਹ ਸਾਡੇ 'ਚ ਨਹੀਂ ਰਹੇ ਸਾਨੂੰ ਬੜਾ ਇਸ ਗੱਲ ਦਾ ਪਰਸਨਲੀ ਮੈਨੂੰ ਕਹਿੰਦਾ ਬੜਾ ਮੈਂ ਜਿਸ ਦਿਨ ਉਹਨਾਂ ਦਾ ਦੇਹਾਂਤ ਹੋਇਆ ਉਸ ਦਿਨ ਮੈਨੂੰ ਬੜਾ ਇੱਕਦਮ ਮੈਂ ਇੱਕਦਮ ਗਿਰਿਆ ਮਹਿਸੂਸ ਕੀਤਾ ਔਰ ਮੈਂ ਜਿਸ ਦਿਨ ਫਿਰ ਮੈਂ ਉਹਨਾਂ ਦੇ ਸੰਸਕਾਰ 'ਤੇ ਗਿਆ ਉੱਥੇ ਵੀ ਲੱਖਾਂ ਹੀ ਦੁਨੀਆ ਦਾ ਜਾਣਾ ਹਰ ਪਿੰਡ 'ਚੋਂ ਲੋਕਾਂ ਦਾ ਉੱਥੇ ਪਹੁੰਚਣਾ ਅਤੇ ਬਾਹਰਲੇ ਕੋਈ ਵੀ ਸਟੇਟ ਦਾ ਕੋਈ ਕਿਸੇ ਵੀ ਪਾਰਟੀ ਦਾ ਲੀਡਰ ਕਹਿਣਾ ਮੈਨੂੰ ਨਹੀਂ ਲੱਗਿਆ ਜਿਹੜਾ ਨਾ ਆਇਆ ਹੋਵੇ ਸੋ ਮੈਂ ਸਮਝ ਉਸ ਦਿਨ ਮੈਨੂੰ ਇਹ ਲੱਗਿਆ ਕਿ ਵੀ ਇਹ ਐਡੇ ਮਹਾਨ ਹੋਏ ਆ ਅਸੀਂ ਇਹਨਾਂ ਦੀ ਜ਼ਿੰਦਗੀ ਤੋਂ ਕੁਛ ਸਬਕ ਸਿੱਖ ਲਈਏ ਕੁਛ ਇੱਦਾਂ ਦਾ ਕਰ ਲਈਏ ਕਿ ਬਈ ਅਸੀਂ ਵੀ ਕੁਛ ਚੰਗੇ ਬਣ ਸਕੀਏ ਤਾਂ ਮੈਨੂੰ ਉੱਧਰ ਮੈਂ ਉਹਨਾਂ ਦੇ ਇੱਕ ਜਿੱਦਾਂ ਅਸੀਂ ਉਹ ਸਿੱਖਦੇ ਸੀ ਉਹਨਾਂ ਕਿਉਂਕਿ ਸਾਨੂੰ ਸਦਾ ਹੀ ਕਹਿੰਦੇ ਹੁੰਦੇ ਕਾਕਾ ਜੀ ਜਿੱਤ ਹਾਰਨਾ ਦਿਮਾਗ 'ਚ ਰੱਖਿਆ ਕਰੋ ਲੋਕਾਂ ਦੇ ਵਿੱਚ ਮੇਲ ਮਿਲਾਪ ਲੋਕਾਂ ਦੇ ਨਾਲ ਖੜ੍ਹਨ ਦੀ ਗੱਲ ਇਹ ਸੋਚਿਆ ਕਰੋ ਤਾਂ ਮੈਂ ਸਮਝਦਾ ਉਸ ਦਿਨ ਮੈਂ ਉੱਥੋਂ ਇੱਕ ਜਿਹੜੀ ਮੈਨੂੰ ਐਨਰਜੀ ਮਿਲੀ ਆ ਕਿ ਅਸੀਂ ਉਸ ਮਹਿਬੂਬ ਨੇਤਾ ਦੇ ਵਾਰਸ ਹਾਂ ਉਹਦੇ ਉਹਦੀਆਂ ਦੁਆਵਾਂ ਉਹਦੇ ਕੀਤੇ ਕੰਮਾਂ ਦਾ ਹੀ ਸਾਨੂੰ ਫਾਇਦਾ ਹੋਣਾ ਮੈਂ ਸਮਝਦਾ ਕਿ ਅਸੀਂ ਉਹਦਾ 1% ਵੀ ਉਹਨਾਂ ਦੇ ਰਸਤੇ 'ਤੇ ਚੱਲ ਸਕੇ ਉੱਦਣ ਮੈਂ ਇਹ ਉੱਥੋਂ ਸਿੱਖ ਆਇਆ ਉੱਦਣ ਦੀ ਮੇਰੇ 'ਚ ਇੱਕ ਨਵੀਂ ਐਨਰਜੀ ਆਈ ਕਿ ਉਹ ਸਾਡੇ 'ਚ ਬੇਸ਼ੱਕ ਨਹੀਂ ਰਹੇ ਪਰ ਉਹ ਕਿਤੇ ਨਾ ਕਿਤੇ ਸਾਡੇ ਵੱਲ ਦੇਖਦੇ ਆ ਸਾਨੂੰ ਆਸ਼ੀਰਵਾਦ ਦੇ ਰਹੇ ਆ ਉਹ ਲੋਕਾਂ ਨੂੰ ਉਹਨਾਂ ਦੇ ਕੰਮਾਂ ਦਾ ਅਹਿਸਾਸ ਆ ਔਰ ਮੈਂ ਸਮਝਦਾ ਕਿ ਲੋਕ ਖੁੱਲ੍ਹ ਕੇ ਉਹਨਾਂ ਨੂੰ ਸ਼ਰਧਾਂਜਲੀ ਦੇਣਗੇ ਔਰ ਇਹ ਸੀਟ ਜਿੱਤ ਕੇ ਇਹੀ ਸੱਚੀ ਸੁੱਚੀ ਉਹਨਾਂ ਨੂੰ ਸ਼ਰਧਾਂਜਲੀ ਲੋਕ ਦੇਣਗੇ ਮੈਨੂੰ ਲੱਗਦਾ ਕਿ ਲੋਕਾਂ ਨੇ ਇਸ ਤਰ੍ਹਾਂ ਦਾ ਮਨ ਬਣਾਇਆ ਅਤੇ ਇੱਕ ਲਾਸਟ ਕੁਐਸਚਨ ਮੈਂ ਪੁੱਛਣਾ ਚਾਹੂੰਗੀ ਕਿ ਜਿੰਨੇ ਵੀ ਕੈਂਡੀਡੇਟ ਇਸ ਵੇਲੇ ਨੇ ਅਖਾੜੇ ਦੇ ਵਿੱਚ ਚੋਣ ਅਖਾੜੇ 'ਚ ਤੁਹਾਨੂੰ ਕੀ ਲੱਗਦਾ ਕੌਣ ਤੁਹਾਨੂੰ ਟੱਕਰ ਦਿੰਦਾ ਕੌਣ ਟੱਕਰ ਦੇ ਸਕਦਾ ਦੇਖੋ ਇਹ ਤਾਂ ਜਵਾਬ ਤਾਂ ਦੇਖੋ ਮੇਰੇ ਮੈਂ ਤਾਂ ਨਹੀਂ ਦੇ ਸਕਦਾ ਇਹ ਤਾਂ ਹਰ ਇੱਕ ਬੰਦੇ ਨੇ ਕਹਿਣਾ ਕਿ ਮੈਂ ਜਿੱਤਣਾ ਹੀ ਇਹ ਤਾਂ ਲੋਕ ਜਵਾਬ ਦੇਣਗੇ 10 ਤਰੀਕ ਨੂੰ 13 ਦਾ ਰਿਜ਼ਲਟ ਆ ਜਾਏਗਾ ਪਰ ਮੈਂ ਇੱਕ ਡਾਕਟਰ ਹਾਂ ਅਕਸਰ ਕਹਿੰਦਾ ਡਾਕਟਰ ਨੂੰ ਆਦਤ ਹੁੰਦੀ ਹੈ ਆਦਤ ਨਹੀਂ ਹੁੰਦੀ ਜ਼ਰੂਰੀ ਹੁੰਦਾ ਕਿ ਅਸੀਂ ਪੁੱਛਦੇ ਹਾਂ ਵੀ ਤੇਰੀ ਮਾਂ ਨੂੰ ਸ਼ੂਗਰ ਤਾਂ ਨਹੀਂ ਤੈਨੂੰ ਸ਼ੂਗਰ ਤਾਂ ਨਹੀਂ ਤੇਰੀ ਮਾਂ ਨੂੰ ਟੀਬੀ ਤਾਂ ਨਹੀਂ ਤੇਰੇ ਪਿਓ ਨੂੰ ਟੀਬੀ ਤਾਂ ਨਹੀਂ ਉਹਦੇ ਕਾਰਨ ਹੁੰਦਾ ਕਿ ਅਸੀਂ ਪਾਸਟ ਹਿਸਟਰੀ ਤੋਂ ਕੁਝ ਜੱਜ ਕਰਦੇ ਹਾਂ ਲੋਕਾਂ ਵਿੱਚ ਇੱਥੇ ਦੀ ਪਾਸਟ ਹਿਸਟਰੀ ਕੀ ਆ ਕਿ ਜਲੰਧਰ ਦੇ ਵਿੱਚ ਜਦੋਂ ਬਹੁਜਨ ਸਮਾਜ ਪਾਰਟੀ ਔਰ ਸ਼੍ਰੋਮਣੀ ਅਕਾਲੀ ਦਲ ਦਾ ਸਮਝੌਤਾ 1996 'ਚ ਹੋਇਆ ਸੀ ਉਸ ਵੇਲੇ 12 ਸੀਟਾਂ 'ਤੇ ਸਮਝੌਤਾ ਸੀ ਔਰ 12 'ਚੋਂ 11 ਸੀਟਾਂ ਸ਼੍ਰੋਮਣੀ ਅਕਾਲੀ ਨੇ ਜਿੱਤੀਆਂ ਸੀ ਔਰ ਇੱਥੇ ਇਹ ਸੀਟ ਵੀ ਉਸ ਵੇਲੇ ਗੱਠਜੋੜ ਨੇ ਜਿੱਤੀ ਸੀ ਇਹ ਗੱਠਜੋੜ ਅੱਜ ਦੁਆਰਾ ਹੋਇਆ ਔਰ ਲੋਕਾਂ 'ਚ ਜਿੱਦਾਂ ਦਾ ਉਤਸ਼ਾਹ ਆਇਆ ਇਹ ਗੱਠਜੋੜ ਪ੍ਰਤੀ ਔਰ ਮੈਂ ਸਮਝਦਾ ਕਿ ਉਸ ਨੂੰ ਕਰੀਏ ਕਿਉਂਕਿ ਪਿਛਲੀ ਵਾਰੀ ਵੀ 2 ਲੱਖ ਦੇ ਕਰੀਬ ਦਾ ਵੋਟ BSP ਨੂੰ ਪਈ ਸੀ ਔਰ 3.5 ਲੱਖ ਦੇ ਕਰੀਬ ਸਾਡੀ ਸੀ ਜੇ ਅਸੀਂ 1 ਲੱਖ ਵੋਟ ਘਟਾ ਵੀ ਦਈਏ ਤਾਂ ਵੀ ਜਿਹੜਾ ਬਹੁਤ ਵੱਡਾ ਮਾਰਜਨ ਬਣਦਾ ਔਰ ਜਿਹਦਾ ਮੈਨੂੰ ਕਹਿੰਦਾ ਦੇਖੋ ਜੱਜ ਤਾਂ ਅਸੀਂ ਲੋਕਾਂ 'ਚ ਜਾ ਕੇ ਹੀ ਕਰ ਸਕਦੇ ਹਾਂ ਨਾ ਲੋਕਾਂ ਦਾ ਲੱਗਦਾ ਕਿ ਲੋਕਾਂ ਨੇ ਮਨ ਬਣਾ ਲਿਆ ਕਿ ਇਸ ਵਾਰੀ ਗੱਠਜੋੜ ਨੂੰ ਜਿਤਾ ਕੇ ਭੇਜਣਾ ਔਰ ਮੈਂ ਇਸ ਗੱਲ ਦਾ ਸਦਾ ਹੀ ਮੈਂ ਲੋਕਾਂ ਦਾ ਰਿਣੀ ਵੀ ਹਾਂ ਕਿ ਲੋਕ ਮੈਨੂੰ ਇੱਕ ਚੰਗਾ ਰਿਸਪੋਂਸ ਦੇ ਰਹੇ ਆ ਔਰ ਮੈਂ ਸਦਾ ਹੀ ਜਦੋਂ ਸਵੇਰੇ ਉੱਠਦਾ ਉਸ ਪਰਮਾਤਮਾ ਉਸ ਵਾਹਿਗੁਰੂ ਦਾ ਉਹ ਟਾਸਰਾ ਲੈ ਕੇ ਉਹਦਾ ਆਸ਼ੀਰਵਾਦ ਲੈ ਕੇ ਆਉਣਾ ਔਰ ਮੈਨੂੰ ਸ਼ਾਮ ਨੂੰ ਮੈਂ ਜਦੋਂ ਜਾਂਦਾ ਮੈਨੂੰ ਬੜੀ ਵਧੀਆ ਨੀਂਦ ਆਉਂਦੀ ਕਿ ਲੋਕ ਅੱਜ ਮੇਰੇ ਨਾਲ ਖੜ੍ਹੇ ਆ ਅਤੇ ਤੁਸੀਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਦੇਖੋ ਮੈਂ ਲੋਕਾਂ ਨੂੰ ਜਿਹੜੇ ਇੱਥੇ ਦੇ ਵੋਟਰ ਸਪੋਟਰ ਨੇ ਜਲੰਧਰ ਦੇ ਵਾਸੀ ਨੇ ਬੜੇ ਸਿਆਣੇ ਆ ਉਹਨਾਂ ਨੂੰ ਇੱਕੋ ਗੱਲ ਕਹੂੰਗਾ ਕਿ ਲੋਕਾਂ ਨੇ ਬਹੁਤ ਕਹਿਣਾ ਮੈਂ ਆਹ ਕਰੂੰਗਾ ਪਰ ਮੇਰੀ ਇੱਥੋਂ ਦੇ ਨੌਜਵਾਨਾਂ ਨੂੰ ਇੱਥੋਂ ਦੇ ਸਟੂਡੈਂਟਸ ਨੂੰ ਬੁੱਧੀਜੀਵੀਆਂ ਨੂੰ ਜਿਹੜੇ ਲੋਕ ਰੋਜ਼ ਕਮਾ ਕੇ ਖਾਂਦੇ ਉਹਨਾਂ ਨੂੰ ਜਿੰਨੇ ਵੀ ਸਿਆਣੇ ਲੋਕ ਨੇ ਉਹਨਾਂ ਨੂੰ ਇੱਕ ਮੈਂ ਬੇਨਤੀ ਕਰੂੰਗਾ ਕਿ ਡਾਢ ਸੁਖੀ ਦਾ ਦਿਮਾਗ ਇੱਕ ਦਿਮਾਗ ਆ ਤੁਹਾਡਾ ਬਹੁਤ ਤੁਹਾਡੇ ਕੋਲ ਵੱਡੇ ਵੱਡੇ ਦਿਮਾਗ ਨੇ ਤੁਸੀਂ ਸਾਰੇ ਹੀ ਰਲ ਕੇ ਮੈਨੂੰ ਸਲਾਹ ਦਿਓ ਔਰ ਮੈਂ ਉਹ ਇੰਪਲੀਮੈਂਟ ਕਰ ਸਕਾਂ ਲੋਕ ਸਭਾ 'ਚ ਜਾ ਕੇ ਉਹਨਾਂ ਨੂੰ ਮੈਂ ਕਰਾ ਸਕਾਂ ਕਿਉਂਕਿ ਜਦੋਂ ਲੋਕਾਂ ਦੀ ਰਾਏ ਦੇ ਨਾਲ ਮੈਂ ਕੰਮ ਕਰੂੰਗਾ ਤਾਂ ਜਲੰਧਰ ਵੀ ਤਰੱਕੀ ਜਾਏਗਾ ਔਰ ਜਿਹੜਾ ਸਾਡਾ ਸੂਬਾ ਵੀ ਤਰੱਕੀ ਵੱਲ ਜਾਏਗਾ ਮੇਰੀ ਤਾਂ ਇਹੀ ਹੈ ਕਿ ਮੈਨੂੰ ਸਲਾਹ ਦਿਓ ਮੈਨੂੰ ਇਹ ਮੰਨ ਕੇ ਚੱਲੋ ਕਿ ਮੈਨੂੰ ਉਨਾ ਨਹੀਂ ਪਤਾ ਜਿੰਨਾ ਲੋਕਾਂ ਨੂੰ ਪਤਾ ਉਹ ਮੈਨੂੰ ਸਲਾਹ ਦੇਣਗੇ ਇਹ ਪੱਕਾ ਕਿ ਮੈਂ ਉਹਨਾਂ ਦੀ ਸਲਾਹ 'ਤੇ ਕੰਮ ਜ਼ਰੂਰ ਕਰੂੰਗਾ ਗੌਰ ਜ਼ਰੂਰ ਕਰੂੰਗਾ
ਸੋਏ ਸਨ ਸ਼੍ਰੋਮਣੀ ਅਕਾਲੀ ਦਲ BSP ਤੋਂ ਕੈਂਡੀਡੇਟ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ, ਜਿਨ੍ਹਾਂ ਦਾ ਕਹਿਣਾ ਕਿ ਮੈਂ ਲੋਕਾਂ ਦੀ ਸਲਾਹ ਦੇ ਨਾਲ ਕੰਮ ਕਰਾਂਗਾ, ਪਰ ਹੁਣ ਇਹ ਤਾਂ ਲੋਕ ਹੀ ਫੈਸਲਾ ਲੈਣਗੇ ਕਿ 10 ਤਰੀਕ ਨੂੰ ਜੋ ਚੋਣਾਂ ਹੋਣੀਆਂ ਨੇ ਉਸ ਦੇ ਵਿੱਚ ਲੋਕ ਕਿਸ ਦੇ ਹੱਕ ਦੇ ਵੱਲ ਜਾਂਦੇ ਨੇ। ਇਹ ਜਲੰਧਰ ਸੀਟ 'ਤੇ ਇਸ ਵੇਲੇ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ, ਹਰ ਕੋਈ ਪੁਰਜ਼ੋਰ ਕੋਸ਼ਿਸ਼ ਕਰ ਰਿਹਾ ਲੋਕਾਂ ਨੂੰ ਆਪਣੇ ਨਾਲ ਚਲਾਉਣ ਦੀ, ਤਾਂ ਹੁਣ ਦੇਖਣਾ ਹੋਏਗਾ ਕਿ ਲੋਕ ਕਿਸ ਦੀ ਬਾਂਹ ਫੜਦੇ ਨੇ। ਤਦ ਤੱਕ ਲਈ ਸਾਡੇ ਚੈਨਲ ਦੇ ਨਾਲ ਜੁੜੇ ਰਹੋ। ਹੁਣ ਮੈਨੂੰ ਤੋਂ ਇਜਾਜ਼ਤ, ਕੈਮਰਾਮੈਨ ਅਸ਼ੋਕ ਦੇ ਨਾਲ ਖੁਸ਼ਬੂ, ਜਲੰਧਰ।